हाँ जी, सत श्री अकाल जी। स्वागत है तुहाडा अपने चैनल कैरियर एंड इनफो दे विच। ते अज दी इस वीडियो च आपां करंट अफेयर, बहुत ही इंपोर्टेंट करंट अफेयर अज दी इस वीडियो च डिस्कस करांगे, जो कि तुहाडे पेपर पॉइंट ऑफ व्यू बहुत ही इंपोर्टेंट ते हेल्पफुल होने वाले है। सो वीडियो तुसीं अंत तक जरूर बने रहना। जो भी चैनल ते पहली बार विजिट करन, जो भी स्टूडेंट पहली बार विजिट करन, सो जरूर चैनल नूं सबसक्राइब करियो। इदां दी इंपोर्टेंट जानकारी तुहाडे वास्ते हर वेले लैके आपां आउंदे रहिंदे आ। सो चलदे जी पहले क्वेश्चन दे वल। सो पहला क्वेश्चन अपने को जी, प्रधानमंत्री मोदी ने हाल ही 3400 करोड़ रुपए तो वध दे प्रोजैक्ट कित्थे शुरू किए हैं। सो ये जो अपने प्रोजैक्ट शुरू किए गए 3400 करोड़ रुपए के जो लागू किए गए हैं प्रधानमंत्री नरेंद्र मोदी के द्वारा, ठीक है जी, तो ये किए गए जी उत्तराखंड स्टार्ट। हाँ जी बिल्कुल, राइट आंसर है उत्तराखंड के की है ये स्टार्टिंग इसकी की गई है, ठीक है जी। तो गल करें जो उत्तराखंड की, तो उत्तराखंड की कैपिटल की है इतने देहरादून, ठीक है जी। ये भी ध्यान में जरूर रखियो, जिनी भी इंपोर्टेंट जानकारी तुम्हें हरेक क्वेश्चन दसी जाएगी वो तुम अपने नोट्स के लगाए हुए हैं तो जरूर उसको नोट कर लियो, ठीक है जी। सो चलते अगले क्वेश्चन के बाद ध्यान से रखियो। उस तो बाद जी, हाल ही आकाश फॉर लाइफ पुलाड़ कॉन्फ्रेंस कित्थे होगी। तो यह जो आकाश फॉर लाइफ पुलाड़ कॉन्फ्रेंस है, ठीक है जी, ये पुलाड़ तुम्हें पता ही है कि पुलाड़ आप किसान कहने। सो ये होने वाली है जी, ये है देहरादून के। हाँ जी बिल्कुल, राइट आंसर है जो कि उत्तराखंड की है कैपिटल है, ठीक है जी। सो इतने की है ये पुलाड़ कॉन्फ्रेंस जो है होने वाली है आकाश फॉर लाइफ। नाम बहुत महत्वपूर्ण है, नाम तुम्हें जरूर ध्यान रखना, पेपर में पूछा जा सकता है, ठीक है जी। तो जेकर तुम्हें इसकी PDF चाहिए है वह भी तुम्हें प्रोवाइड हो जाएगी टैलीग्राम ग्रुप के। वीडियो के डिस्क्रिप्शन अपने चैनल का लिंक है, जरूर जाके उ विजिट करो, ठीक है जी। उस तो बाद जी, हाल ही UNHRC के विशेष दूत वजो नियुक्त होने वाला पहला भारती कौन बनया है, ठीक है जी। पहला भारती कौन बनया है, एक फीमेल बनाई गई है, ठीक है। तो उस फीमेल का नाम है जी KP अश्वनी, ठीक है जी। सो KP अश्वनी इस द राइट आंसर हो जाएगा। ये महिला है जी, भारतीय महिला पहली जिसने कि हाल ही UNHRC के विशेष दूत वजो नियुक्त होने वाली पहली भारतीय औरत की है यह बन गई है, ठीक है जी। KP अश्वनी ध्यान रखियो। चलते हैं अगले क्वेश्चन के वाल। उस तो किस IIT ने हाल ही राष्ट्रीय बौद्धिक संपत्ति पुरस्कार जितया है, ठीक है जी। हाल ही जितया गया जी राष्ट्रीय बौद्धिक संपत्ति पुरस्कार। तो यह जी IIT है जी, ये चारों ही IIT, तिने जो IIT तुम सामने लिखी हुई हैं, दिल्ली होगी, कानपुर होगी, मद्रास होगी, ये तिने ही बहुत महत्वपूर्ण है, इंपोर्टेंट है, ध्यान च रखियो नाम नूं, ठीक है। तो इसका जो बिल्कुल राइट आंसर है, हाल ही जो संपत्ति बौद्धिक जो पुरस्कार जितया है तो यह IIT मद्रास ने, ठीक है जी। IIT मद्रास ने की है यह जो पुरस्कार है यह जितया है अपने नाम किया है, ठीक है जी। सो करंट अफेयर की गल कर रहे हैं, तो करंट अफेयर तो हम दस दिए कि तुम्हें पता कि बहुत इंपोर्टेंट होने वाले थोड़े जिहड़े भी पेपर तुम तैयारी कर रहे हो, तो करंट अफेयर की क्लास तुम जरूर लगाया करो, ठीक है जी। हरेक वीक बाद अपनी क्लास होती है करंट अफेयर की। सो करंट अफेयर की क्लास तुम मिस ना कराया करो, इसको जरूर अटेंड कराया करो, ठीक है जी। उस तो बाद हाल ही बुक माई शो तो किस बैंक ने प्ले क्रैडिट जो है कार्ड लॉन्च किया है, ठीक है जी। किस अपने बुक माई शो जिहड़े अपने बैंक ने ठीक है जी प्ले क्रैडिट कार्ड जो लॉन्च किया है, तो यह जो किया गया है RBL बैंक के द्वारा, ठीक है जी। क्वेश्चन तुम्हें ध्यान पढ़ लेना है, ठीक है जी। जेकर तुम्हें मेरी स्पीड ज्यादा लग रही है तो पॉज करके क्वेश्चन चंगी तरह पढ़ लेना है। तो जेकर तुम अपने नोट्स जरूर लगाया करो, क्योंकि नोट्स से तुम अपनी राइटिंग में जिदा भी तुम अपने ध्यान में लिख लेना है तो फिर उसमें तुम अपनी प्रैपरेशन भी उसमें चंगी तरह कर सकते हो, ठीक है जी। जेकर तुम नोट्स लगाए हुए तो नोट्स से चंगी तरह लिख लेना है, तो जो तुम जानकारी दसी जा रही है वह भी हाईलाइट जरूर कर लेनी है, ठीक है। तुम हाईलाइटर तुम्हारे को जरूर होना चाहिए एक, ठीक है। तो RBL गल कर रहे हैं, तो RBL की स्थापना कदों हुई सी, ठीक है जी। RBL की स्थापना हुई सी 1943 के, ठीक है जी। 1943 RBL बैंक की है स्थापना की गई सी। इसकी फुल फॉर्म की है, इसकी फुल फॉर्म है जी रत्नाकर, ठीक है जी, बैंक लिमिटेड, जिसका हैडक्वार्टर की है मुंबई के। होप है जी सारे जानकारी वधिया लग रही होगी, हैल्पफुल लग रही होगी। जेकर तुम्हें वधिया तो हैल्पफुल लग रही है तो वीडियो में वो चलती वाले जरूर शेयर कर दो अपने फ्रेंड सर्कल के, ठीक है जी। सो चलते अगले क्वेश्चन के बाद। उस तो बाद हाल ही राष्ट्रीय पुलिस यादगार दिवस कदों मनाया गया है। तो राष्ट्रीय पुलिस यादगार दिवस पुलिस के आधार पर गल कर रहे हैं, तुम्हें पता किस यादगारी में कर रहे हैं पुलिस की यादगारी, ठीक है। तो यह जो मनाया गया है दिवस तो 21 अक्टूबर को मनाया गया है, ठीक है जी। दिवस तुम्हें तो एक करंट अफेयर जरूर आप पाने होंगे कि दिवस, क्योंकि बहुत ही महत्वपूर्ण होंगे है, क्वेश्चन के एक या दो क्वेश्चन जो है पेपर बन जाते हैं, ठीक है जी। सो ये ध्यान में जरूर रखियो। उस तो बाद जी, हाल ही एक महीने का कांची तमिल जो संगम है कित्थे आयोजित किया जाएगा।
ਤਾਂ ਇਹ ਕਿੰਨੇ ਕਿੰਨੇ ਮਹੀਨੇ ਦਾ ਜੀ, 1 ਮਹੀਨੇ ਦਾ ਕੀਤਾ ਜਾਏਗਾ। ਤਾਂ ਇਹ ਜੋ ਕੀਤਾ ਜਾ ਰਿਹਾ ਵਾਰਾਣਸੀ ਦੇ ਵਿੱਚ, ਠੀਕ ਹੈ, ਵਾਰਾਣਸੀ ਦੇ ਵਿੱਚ ਕੀ ਹੈ ਇਹ ਆਯੋਜਿਤ ਕੀਤਾ ਜਾ ਰਿਹਾ ਜੀ, ਠੀਕ ਹੈ। 1 ਮਹੀਨੇ ਦਾ ਕਾਂਸੀ ਤਮਿਲ ਸੰਗਮ ਜੋ ਹੈ ਆਯੋਜਿਤ ਕੀਤਾ ਜਾ ਰਿਹਾ ਵਾਰਾਣਸੀ ਦੇ ਵਿੱਚ। ਤਾਂ ਵਾਰਾ ਜੋ ਨਸੀ ਹੈ ਇਹ ਕਿੱਥੇ ਪੈਂਦੀ ਹੈ, ਠੀਕ ਹੈ ਜੀ, ਇਹ ਕੁਸ਼ਚਨ ਬਣਦਾ ਹੈ। ਵਾਰਾਣਸੀ ਹੈ ਜੀ ਯੂਪੀ ਦੇ ਵਿੱਚ, ਯੂਪੀ ਪਾਓ ਉੱਤਰ ਪ੍ਰਦੇਸ਼ ਦੇ, ਠੀਕ ਹੈ ਜੀ, ਉੱਤਰ ਪ੍ਰਦੇਸ਼ ਦੇ ਵਿੱਚ। ਹੁਣ ਉੱਤਰ ਪ੍ਰਦੇਸ਼ ਦੀ ਗੱਲ ਕਰਦੇ ਹਾਂ, ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਉੱਤਰ ਪ੍ਰਦੇਸ਼ ਬਾਰੇ ਦੱਸ ਦਿੰਦੇ ਹਾਂ। ਉੱਤਰ ਪ੍ਰਦੇਸ਼ ਦੀ ਕੈਪੀਟਲ ਕੀ ਹੈ ਜੀ? ਲਖਨਊ। ਕਿਹੜੀ ਨਦੀ ਦੇ ਸਥਿਤ ਹੈ? ਇਹ ਕੁਸ਼ਚਨ ਇੰਨਾ ਕੁ ਜ਼ਿਆਦਾ ਇੰਪੋਰਟੈਂਟ ਹੈ ਕਿ ਬਹੁਤ ਵਾਰ ਐਗਜ਼ਾਮ ਵਿੱਚ ਰਿਪੀਟ ਹੋ ਚੁੱਕਿਆ, ਤੁਹਾਨੂੰ ਪਤਾ ਹੈ। ਤੁਹਾਨੂੰ ਇੱਕ ਹੋਰ ਜਾਣਕਾਰੀ ਦੱਸ ਦਿੰਦੇ ਹਾਂ, ਜੋ ਤੁਹਾਡੇ ਕਹਿ ਸਕਦੇ ਹਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਮੌਕਾ ਬਣਿਆ ਹੈ, ਸੈਂਟਰ ਦਾ ਦੇਖੋ ਤੁਸੀਂ ਆਪਣੀ ਨੌਕਰੀ ਪਾਉਣਾ ਚਾਹੁੰਦੇ ਹੋ, ਠੀਕ ਹੈ। SSC ਨੇ ਬਹੁਤ ਹੀ ਵੱਡਾ ਇੱਕ ਆਪਣਾ ਕਹਿ ਸਕਦੇ ਪੋਸਟਾਂ ਰਿਲੀਜ਼ ਕੀਤੀਆਂ, 24,000 ਕੁਛ ਕੀ ਪੋਸਟਾਂ ਜੋ ਰਿਲੀਜ਼ ਕੀਤੀਆਂ ਗਈਆਂ, ਜਿਸਦੇ ਫਾਰਮ ਕੀ ਆ ਭਰੇ ਜਾ ਰਹੇ ਹੈ। ਤਾਂ ਸਾਰੇ ਆਪਣੇ ਫਾਰਮ ਭਰਿਓ ਜੀ, ਠੀਕ ਹੈ। ਇਹ ਤਾਂ ਆਪਾਂ ਯੂਪੀ ਦੀ ਗੱਲ ਕਰ ਰਹੇ, ਸੈਂਟਰ ਦੀ ਗੱਲ ਕਰ ਰਹੇ ਸੀਗੇ, ਤਾਂ ਯਾਦ ਆ ਗਿਆ। ਤਾਂ ਤੁਸੀਂ ਜ਼ਰੂਰ ਉਸ ਫਾਰਮ ਨੂੰ ਫਿਲ ਕਰਿਓ, ਉਸ ਵਿੱਚ ਬਹੁਤ ਪੋਸਟਾਂ ਨੇ ਅਤੇ ਤੁਹਾਡਾ ਜੋ ਹੈ ਨੰਬਰ ਉਸ ਵਿੱਚ ਆ ਸਕਦਾ। ਆਪਣੀ ਤਿਆਰੀ ਖਿੱਚ ਲਓ ਜੀ, ਠੀਕ ਹੈ। ਉਸ ਵਿੱਚ ਪੇਪਰ ਕੋਈ ਜ਼ਿਆਦਾ ਟਫ ਨਹੀਂ ਹੋਣ ਵਾਲਾ। ਜੇਕਰ ਤੁਹਾਨੂੰ ਉਸ 'ਤੇ ਇੱਕ ਪੂਰੀ ਵੀਡੀਓ ਚਾਹੀਦੀ ਹੈ, ਤੁਸੀਂ SSC ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਆਪਾਂ ਤੁਹਾਨੂੰ ਪੂਰਾ ਹੀ SSC ਦਾ ਜਿੰਨੇ ਵੀ ਉਹਦਾ ਸਿਲੇਬਸ ਹੈ, ਨਵਾਂ ਜੋ ਨੋਟੀਫਿਕੇਸ਼ਨ ਆਇਆ ਹੈ, ਪੂਰਾ ਹੀ ਐਕਸਪਲੇਨ ਕਰ ਦਾਂਗੇ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ, ਠੀਕ ਹੈ ਜੀ। ਸੋ ਇਹ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਿਓ। ਉਸ ਤੋਂ ਬਾਅਦ ਜੀ, ਹਰੂਣ ਦੀ ਤਾਜ਼ਾ ਰਿਪੋਰਟ ਅਨੁਸਾਰ ਭਾਰਤ ਦਾ ਸਭ ਤੋਂ ਵੱਧ ਉਧਾਰ ਵਿਅਕਤੀ ਕੌਣ ਬਣਿਆ ਹੈ, ਠੀਕ ਹੈ ਜੀ। ਹਾਲ ਹੀ ਵਿੱਚ ਕੀ ਹੈ ਕਿ ਇਹਨਾਂ ਦੁਆਰਾ ਇੱਕ ਪਹਿਲਾਂ ਇੱਕ ਜੋ ਲਿਸਟ ਜਾਰੀ ਹੋਈ ਸੀ, ਰਿਪੋਰਟ ਜਾਰੀ ਹੋਈ ਸੀ, ਤੁਹਾਨੂੰ ਪਤਾ ਅੱਗੇ ਤੁਹਾਨੂੰ ਮੈਂ ਦੱਸਦਾ ਰਹਿੰਦਾ ਕਿ ਰਿਪੋਰਟ ਜੋ ਹੈ ਆਏ ਦਿਨ ਨਹੀਂ ਜੋ ਹੈ ਹੁੰਦੀਆਂ ਰਹਿੰਦੀਆਂ ਲਾਗੂ, ਠੀਕ ਹੈ ਜੀ। ਤਾਂ ਪਹਿਲਾਂ ਕਿ ਸਭ ਤੋਂ ਅਮੀਰ ਵਿਅਕਤੀ ਬਣਿਆ ਸੀ, ਕੌਣ ਬਣਿਆ ਜੀ ਭਾਰਤ ਦਾ, ਇਹ ਵੀ ਤੁਸੀਂ ਇੱਥੇ ਨੋਟ ਅਪ ਕਰ ਲਿਓ। ਕਰੰਟ ਅਫੇਅਰ ਸਭ ਤੋਂ ਅਮੀਰ ਵਿਅਕਤੀ ਨਵਾਂ ਬਣਿਆ ਜੀ ਆਪਣਾ ਗੌਤਮ ਅਡਾਨੀ, ਠੀਕ ਹੈ ਜੀ, ਸੋਰੀ, ਹਾਂ ਗੌਤਮ ਅਡਾਨੀ ਬਣਿਆ ਹੈ, ਠੀਕ ਹੈ। ਅਤੇ ਹੁਣ ਸਭ ਤੋਂ ਘੱਟ, ਜਿਸ 'ਤੇ ਕਿ ਸਭ ਤੋਂ ਵੱਧ ਉਧਾਰ ਚੜਿਆ ਹੋਇਆ, ਸਭ ਤੋਂ ਵੱਧ ਉਧਾਰ ਵਿਅਕਤੀ ਕੌਣ ਬਣਿਆ ਹੈ ਭਾਰਤ ਦੇ ਅਨੁਸਾਰ, ਤਾਂ ਇਹ ਬਣਿਆ ਜੀ ਆਪਣਾ ਸ਼ਿਵਨਾਦਰ, ਠੀਕ ਹੈ ਜੀ। ਸ਼ਿਵਨਾਦਰ ਕੀ ਹੈ? ਇਹ ਵਿਅਕਤੀ ਜੋ ਹੈ ਉਧਾਰ ਆਪਣੇ ਸਭ ਤੋਂ ਵੱਧ ਉਧਾਰ ਵਿਅਕਤੀ ਇਹ ਕੀ ਹੈ ਬਣਿਆ ਹੈ, ਠੀਕ ਹੈ ਜੀ। ਇਹ ਤੁਸੀਂ ਧਿਆਨ 'ਚ ਰੱਖਣਾ। ਅਤੇ ਸ਼ਿਵਨਾਦਰ ਦੀ ਇਮੇਜ ਵੀ ਤੁਹਾਨੂੰ ਆਪਾਂ ਸਾਈਡ 'ਤੇ ਦਿਖਾ ਰਹੇ ਹਾਂ, ਇਵੇਂ ਤੁਹਾਡੀ ਕਲੈਰਿਟੀ ਲਈ ਹੈ, ਠੀਕ ਹੈ ਜੀ। ਸੋ ਇਹ ਵੀ ਤੁਸੀਂ ਧਿਆਨ ਜ਼ਰੂਰ ਰੱਖਿਓ। ਉਸ ਤੋਂ ਬਾਅਦ ਹੈ ਜੀ, ਕਿਸ ਨੇ ਹਾਲ ਹੀ ਵਿੱਚ ਭਾਰਤ ਵਿੱਚ ਆਪਣਾ ਪਹਿਲਾ ਗ੍ਰੀਨ ਡਾਟਾ ਸੈਂਟਰ ਲਾਂਚ ਕੀਤਾ ਹੈ? ਤਾਂ ਇਹ ਜੋ ਸੈਂਟਰ ਜੋ ਹੈ, ਗ੍ਰੀਨ ਜੋ ਡਾਟਾ, ਠੀਕ ਹੈ ਜੀ, ਸੈਂਟਰ ਲਾਂਚ ਕੀਤਾ ਗਿਆ ਹੈ, ਤਾਂ ਇਹ ਫੋਨਪੇ ਦੇ ਵੱਲੋਂ, ਠੀਕ ਹੈ ਜੀ। ਫੋਨਪੇ, ਮੈਨੂੰ ਲੱਗਦਾ ਫੋਨਪੇ ਵਾਰ ਕਿਸੇ ਨੂੰ ਪਤਾ ਨਹੀਂ ਹੋਏਗਾ। ਅੱਜ ਕੱਲ੍ਹ ਆਪਣਾ ਡਿਜੀਟਲ ਤੌਰ 'ਤੇ ਆਪਾਂ ਕੀ ਹੈ ਟ੍ਰਾਂਸਫਰ ਕਰਦੇ ਹਾਂ ਜੀ, ਮਨੀ ਦਾ ਟ੍ਰਾਂਸਫਰ ਕਰਦੇ ਹਾਂ, ਤਾਂ ਫੋਨਪੇ, ਗੂਗਲ ਪੇ ਇਹ ਇੱਕ ਆਮ ਚੀਜ਼ਾਂ ਬਣ ਚੁੱਕੀਆਂ, ਠੀਕ ਹੈ ਜੀ। ਸਰ ਫੋਨਪੇ ਬਾਰੇ ਸਾਰੇ ਜਾਣਦੇ ਹੋਣਗੇ। ਇਸ ਨੇ ਕੀ ਹੈ, ਪਹਿਲਾ ਗ੍ਰੀਨ ਡਾਟਾ ਸੈਂਟਰ ਜੋ ਹੈ ਭਾਰਤ ਵਿੱਚ ਆਪਣਾ ਲਾਂਚ ਕਰ ਦਿੱਤਾ ਹੈ, ਠੀਕ ਹੈ ਜੀ। ਤਾਂ ਗੱਲ ਕਰਾਂ ਜੀ ਤਾਂ ਫੋਨਪੇ ਦੀ, ਫੋਨਪੇ ਦੀ ਸਥਾਪਨਾ ਕਦੋਂ ਹੋਈ ਸੀ? 2015 ਦੇ ਵਿੱਚ, ਠੀਕ ਹੈ ਜੀ। 2015 ਦੇ ਵਿੱਚ ਸਥਾਪਨਾ ਹੋਈ ਸੀ। ਇਸ ਦਾ ਹੈੱਡਕੁਆਟਰ ਕਿੱਥੇ ਹੈ? ਬੰਗਲੌਰ ਦੇ ਵਿੱਚ ਹੈ, ਠੀਕ ਹੈ ਜੀ, ਇਹ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਿਓ। ਉਸ ਤੋਂ ਬਾਅਦ ਜੀ, ਹਾਲ ਹੀ ਵਿੱਚ ਈਸਰੋ ਦੀ ਗੱਲ ਕਰ ਰਹੇ ਹਾਂ, ਬਹੁਤ ਹੀ ਇੰਪੋਰਟੈਂਟ ਹੈ ਜੀ ਤੁਹਾਡੇ ਵਾਸਤੇ। ਇੱਕ ਅਲੱਗ ਤੋਂ ਕਲਾਸਾਂ ਲੈ ਕੇ ਆ ਰਹੇ ਹਾਂ, ਠੀਕ ਹੈ। ਇੱਕ ਹੈ ਜੀ ਨਾਸਾ ਦੇ ਉੱਤੇ, ਇੱਕ ਹੈ ਜੀ ਈਸਰੋ ਦੇ ਉੱਤੇ, ਜਿੰਨੇ ਵੀ ਇੰਪੋਰਟੈਂਟ ਕੁਸ਼ਚਨ ਬਣਦੇ ਆ। ਜੇ ਤੁਹਾਡਾ ਇੰਟਰਸਟ ਹੈ ਤਾਂ ਤੁਸੀਂ ਜ਼ਰੂਰ ਵੱਧ ਤੋਂ ਵੱਧ ਪਿਆਰ ਦਿਓ ਉਸ ਉਹਨਾਂ ਵੀਡੀਓ ਨੂੰ ਵੀ। ਬਹੁਤ ਪ੍ਰੋਸੈਸ ਚੱਲ ਰਹੇ ਨੇ, ਪ੍ਰੋਸੈਸ ਚੱਲ ਰਿਹਾ ਜੀ ਆਪਣਾ ਉੱਥੇ, ਠੀਕ ਹੈ। ਸੋ ਨਾਸਾ ਅਤੇ ਈਸਰੋ ਬਾਰੇ ਆਪਾਂ ਪਹਿਲਾਂ ਤੁਹਾਡੇ ਵਾਸਤੇ ਜਾਣਕਾਰੀ ਪ੍ਰੋਵਾਈਡ ਕਰਵਾਵਾਂਗੇ। ਜੇਕਰ ਤੁਸੀਂ ਇਹਨਾਂ ਨੂੰ ਪਿਆਰ ਦਿੱਤਾ ਤਾਂ ਆਪਾਂ ਹੋਰ ਵੀ ਤੁਹਾਡੇ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਈਸਰੋ, ਨਾਸਾ, ਫਿਰ ਅੱਗੇ ਹੋਰ ਵੀ ਆਉਂਦੇ ਆ, ਠੀਕ ਹੈ ਜੀ, ਆਪਣੇ ਗਾਂ ਦੀ ਗਾਂ, ਤਾਂ ਉਹ ਵੀ ਤੁਹਾਡੇ ਵਾਸਤੇ ਜਾਣਕਾਰੀ ਆਪਾਂ ਪ੍ਰੋਵਾਈਡ ਕਰਵਾਵਾਂਗੇ, ਠੀਕ ਹੈ ਜੀ। ਤਾਂ ਇਹ ਜੋ ਆਪਣਾ ਇੱਥੇ ਚੱਲਦੇ ਜੀ ਆਪਾਂ ਕੁਸ਼ਚਨ ਦੇ ਵੱਲ। ਹਾਲ ਹੀ ਵਿੱਚ ਈਸਰੋ ਨੇ ਆਦਿਤਿਆ ਐਲ ਜੋ ਮਿਸ਼ਨ ਦਾ ਪ੍ਰਮੁੱਖ ਵਿਗਿਆਨੀ, ਕਿਸ ਨੂੰ ਨਾਮਜ਼ਦ ਜੋ ਹੈ ਕੀਤਾ ਗਿਆ ਹੈ, ਠੀਕ ਹੈ ਜੀ। ਇਹ ਮਿਸ਼ਨ ਦੇ ਜੋ ਮੁੱਖ ਪ੍ਰਮੁੱਖ ਵਿਗਿਆਨੀ ਹਨ, ਇਹ ਨਾਮਜ਼ਦ ਕੀਤੇ ਗਏ ਜੀ। ਬਹੁਤ ਹੀ ਇੰਪੋਰਟੈਂਟ ਨਾਮ ਹੈ, ਅੱਗੇ ਵੀ ਕਰਵਾ ਚੁੱਕੇ ਹਾਂ, ਸ਼ੰਕਰ ਸੁਬਰਾਮਨੀਅਮ, ਠੀਕ ਹੈ ਜੀ। ਸੋ ਇਹ ਨਾਮ ਤੁਸੀਂ ਧਿਆਨ ਨਾਲ ਪੜ੍ਹ ਸਕਦੇ ਹੋ, ਕੁਸ਼ਚਨ ਹੀ ਪੜ੍ਹ ਸਕਦੇ ਹੋ। ਹਾਲ ਹੀ ਵਿੱਚ ਕਰੰਟ ਫਿਰ ਬਣਿਆ ਹੈ ਅਤੇ ਪੇਪਰ ਪੁਆਇੰਟ ਜੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ ਜੀ। ਸੋ ਇਹ ਤੁਸੀਂ ਜ਼ਰੂਰ ਨੋਟ ਅਪ ਕਰ ਲਿਓ। ਚੱਲਦੇ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਜੀ, ਹਾਲ ਹੀ ਵਿੱਚ ਗਿਨੇਜ ਬੁੱਕ ਆਫ ਵਰਲਡ ਰਿਕਾਰਡ, ਠੀਕ ਹੈ ਜੀ, ਇਹ ਬਹੁਤ ਇੰਪੋਰਟੈਂਟ ਹੈ। ਤੁਸੀਂ ਗਿਨੇਜ ਦਾ ਜੋ ਹੈ ਵਰਲਡ ਰਿਕਾਰਡ ਤੁਸੀਂ ਸੁਣੇ ਹੋਣਗੇ, ਦਿੱਤੇ ਇਹਨਾਂ ਦੁਆਰਾ ਜੋ ਹੈ ਵਰਲਡ ਰਿਕਾਰਡ ਦੇ ਜੋ ਸਰਟੀਫਿਕੇਟ ਹੁੰਦੇ ਆ ਉਹ ਦਿੱਤੇ ਜਾਂਦੇ ਆ, ਠੀਕ ਹੈ ਜੀ। ਤਾਂ ਦੁਆਰਾ ਹਫ਼ਤੇ ਦਾ ਸਭ ਤੋਂ ਬੁਰਾ ਦਿਨ ਕਿਸ ਨੂੰ ਘੋਸ਼ਿਤ ਕੀਤਾ ਗਿਆ, ਠੀਕ ਹੈ ਜੀ। ਗ੍ਰੀਨ ਬੁੱਕ ਜੋ ਆਫ ਵਰਲਡ ਰਿਕਾਰਡ ਹੈ ਜੀ, ਠੀਕ ਹੈ। ਸੋ ਇਹਨਾਂ ਦੁਆਰਾ ਇੱਕ ਬੁਰਾ ਦਿਨ ਰੱਖਿਆ ਗਿਆ ਜੀ। ਸਭ ਤੋਂ ਬੁਰਾ ਦਿਨ ਕਿਹੜਾ ਹੁੰਦਾ ਹੈ ਆਪਣੇ ਇੱਕ ਵੀਕ ਦੇ ਵਿੱਚ? ਤਾਂ ਉਹ ਹੈ ਜੀ ਸੋਮਵਾਰ ਨੂੰ, ਠੀਕ ਹੈ ਜੀ। ਸੋਮਵਾਰ ਨੂੰ ਕੀ ਹੈ, ਸਭ ਤੋਂ ਬੁਰਾ ਦਿਨ ਜੋ ਹੈ ਮੰਨਿਆ ਗਿਆ ਹੈ ਗ੍ਰੀਨ ਬੁੱਕ ਆਫ ਵਰਲਡ ਰਿਕਾਰਡ ਦੇ ਦੁਆਰਾ, ਠੀਕ ਹੈ ਜੀ। ਇਹ ਵੀ ਤੁਸੀਂ ਧਿਆਨ 'ਚ ਰੱਖਿਓ। ਚੱਲਦੇ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਜੀ, ਹਾਲ ਹੀ ਵਿੱਚ ਭਾਰਤ ਨੇ ਅਗਲੀ ਪੀੜ੍ਹੀ ਦੀ ਅਗਨੀ ਬਲੈਸਟਿਕ ਮਿਜ਼ਾਈਲ ਕਿੱਥੇ ਸਫਲਤਾਪੂਰਵਕ ਲਾਂਚ
करंट अफेयर की मात्रा बहुत ज़्यादा पूछी जा रही है। ठीक है जी, तो करंट अफेयर अपने जरूर प्रिपेयर कर लियो। ठीक है, तो ये जो की गई है जी, ये की गई है उड़ीसा के। ठीक है जी, उड़ीसा की गई है। इसका जो सफलतापूर्वक जो अपना लॉन्चिंग होंगी है, जो भी प्रोसैस होंगे अपने मिजाइल के, तो वह की है उड़ीसा के गए हैं। गल करें जी उड़ीसा की, तो उड़ीसा की कैपिटल की है, बहुत महत्वपूर्ण है। उड़ीसा की कैपिटल है जी भुवनेश्वर, ये भी तुम ध्यान जरूर रखियो। ठीक है, उस तो बाद जी हाल ही हाई स्पीड 5G लई जियो ने किस नाल साझेदारी की है। ठीक है जी, सो 5G तुहानू पता जी बहुत जल्द लॉन्च होने जा रहा है, इसनों खरीदया कहने हैं। तुहानू पता है अडानी बानी जो अपने नंबर वन पर चलते रहेंगे, ठीक है, सो उन्होंने फैमिली वालों इसनों अप्रोच किया गया जी, खरीदया गया सीगा। हाल ही सितंबर अक्तूबर की इस वे सेल चली सी, बोली हुई सी, तो इन द्वारा 5G खरीदया गया है भारत के। ठीक है जी, सो लगातार इस पर प्रोसैस चल रहा है। तो किस नाल साझेदारी की जी हाल ही नोकिया के नाल। हुण देखो नोकिया तुसीं नाम पहला बहुत सुने कि इसके फोन आते C12C अपना, ठीक है जी, अपना फोन बहुत आते, बहुत मशहूर सीगा नोकिया, पर इसने कुछ गलतियां यह कि यह डाउन गया चला। पर हुण की है नोकिया आपका एक होर नवा प्रोसैस स्टार्ट कर रहा, होर भी करंट अफेयर बन रहा है। ठीक है जी, तो हाल ही जो करंट अफेयर बनया 5G नाल, नोकिया ने जो है कि है साझेदारी की है, तो यह अपना जो मोबाइल फोन भी लॉन्च कर रहा है रिलेट करके साझेदारी करके, तो नोकिया ने की है इतने 5G नाल अपना की है साझेदारी की है जियो के नाल। जियो तुहानू पता किसका है, सारे पता होएगा। सो उस तो बाद जी हाल ही FATF, हुण FATF है, एक क्वेश्चन तुहाड़े सामने बहुत ही इंपोर्टेंट है, FATF की फुल फॉर्म की है तुहानू दसदे आ, पहले आपां क्वेश्चन पढ़ते हैं। हाल ही FATF ने 4 साल बाद इस देश नू ग्रे सूची विचों हटा दिता है। ठीक है जी, सो हाले तुहानू पता नहीं लग रहा है कि यह किस विच हटाया गया है, पर जो तुसीं फुल फॉर्म की क्लैरिटी करोगे तुहानू पता लग जाएगा। ठीक है जी, सो FATF की है, यह है जी फाइनैशियल एक्शन टास्क फोर्स। ठीक है जी, टास्क फोर्स जो होंगे अपन, तो उन्होंने की है किनू पार बार किया गया है, पाकिस्तान देश नू। ठीक है जी, सो पाकिस्तान देश नू इस विचों की है बाहर कर दिता गया है। फिर तो रिपीट कर दें, फाइनैशियल एक्शन टास्क फोर्स। ठीक है जी, तो गल करें जी तो फाइनैशियल एक्शन टास्क फोर्स की, इस स्थापना कदों हुई सी 1999 के। ठीक है जी, नोटअप कर लो जी अपने आप नाल। ठीक है, कोई बहुत इंपोर्टेंट अपने इतने करंट अफेयर बन रहा, तो जानकारी बन रही है। फाइनैशियल एक्शन टास्क फोर्स की स्थापना हुई सी 1999 के, इसका हैडक्वार्टर कित्थे है, पैरिस के। ठीक है जी, सो ये भी तुसीं ध्यान जरूर रखियो। तो किस नूं हाल ही हटाया गया है, तो पाकिस्तान देश नूं हटा दिता गया है। ठीक है जी, उस तो बाद जी हाल ही 14वां कंबाइनी, ठीक है, यूथ एक्सचेंज प्रोग्राम कित्थे आयोजित किया गया है, तो ये जो प्रोग्राम जो है आयोजित किया गया जी अपने इतने मुंबई के। ठीक है जी, सॉरी न्यू दिल्ली के किया गया। ठीक है जी, इतने सही सी ऑप्शन का राइट आंसर होगा न्यू दिल्ली के। यह जो प्रोग्राम है 14वां कंबाइनी यूथ एक्सचेंज प्रोग्राम जो है आयोजित किया गया है नवी दिल्ली के। ठीक है जी, तो नवी दिल्ली किसकी कैपिटल है, तुम मैं कमेंट कर दसोगे। ठीक है, उस तो जी किस राज सरकार ने हाल ही अपने कर्मचारियों लिए पुरानी नैशनल जो पेंशन स्कीम है, ठीक है जी, उसनों लागू किया गया। तो पुरानी पेंशन स्कीम नू की है किस राज की सरकार ने लागू किया गया, हाल ही यह किया गया तुहानू पता होगा, तो पंजाब की सरकार ने। ठीक है जी, पंजाब किसकी सरकार है, आम आदमी पार्टी। ठीक है जी, इन्हां दे उसने मुख्यमंत्री कौन है, CM भगवंत मान। ठीक है, सो उन्होंने द्वारा की है एक लागू की गई जी पुरानी जो पेंशन स्कीम होंदिया सीगियां। ठीक है, तुहानू पता है उसनू बंद कर दिता गया सी पुरानी सरकारां द्वारा, पर हुण इसनू की किया गया दोबारा, तो की है कहा गया कि जो पुरानियां पेंशनां हन उसनू उसकी जो स्कीम है उसनू लागू द्वारा किया जाएगा, पेंशनां जो है हुण दित्तियां जाणगियां। ठीक है जी, सो ये एक कर्मचारी लई, सरकारी कर्मचारी लई एक वो बहुत वधिया फिर एक दुबारा तो बैकअप प्लैन बन चुका है। ठीक है जी, सो ये ध्यान रखिए। उस तो बाद जी हाल ही क्वालिटी कौंसल ऑफ इंडिया का नवा चेयरमैन कौन बनया है, जदों भी नवा चेयरमैन नवा कुछ भी आए तो नवा तुहानू पता करंट अफेयर तो बनता ही है, पर पेपर पॉइंट व्यू वह बहुत ही इंपोर्टेंट हो जाता है। ठीक है जी, तो नाम ध्यान रखियो जैक्से शाह। सो इन्हों की है नवे चेयरमैन नियुक्त किया गया जिस किसी द्वारा क्वालिटी ऑफ इंडिया के नाम। ठीक है जी, सो क्वालिटी ऑफ कौंसल ऑफ इंडिया के नवे चेयरमैन जैक्से शाह बने हैं। ठीक है जी, सो ये ध्यान रखियो। चलते हैं अगले क्वेश्चन के बाद। उस तो बाद जी हाल ही किस राज जंगली जीव बोर्ड ने दुर्गावती टाइगर रिजर्व में नवे टाइगर रिजर्व वजों मंजूरी दी है, ध्यान क्वेश्चन पढ़ सकते हो तुम। ठीक है, तो ये जो मंजूरी मिली है जी, जो मंजूरी दी गई है, तो यह मध्य प्रदेश। ठीक है जी, सो मध्य प्रदेश की आप गल कर रहे हैं, मध्य प्रदेश के
ਮਤਲਬ ਰਾਜ ਦੇ ਵਿੱਚੋਂ, ਠੀਕ ਹੈ ਜੀ, ਜੰਗਲੀ ਜੀਵ ਬੋਰਡ ਨੇ ਦੁਰਗਾਵਤੀ ਟਾਈਗਰ ਰਿਜ਼ਰਵ ਨੂੰ ਨਵੇਂ ਟਾਈਗਰਸ ਰਿਜ਼ਰਵ ਦੀ ਮਨਜ਼ੂਰੀ ਜੋ ਹੈ ਦਿੱਤੀ ਹੈ। ਠੀਕ ਹੈ, ਸਮਾਂ ਗੱਲ ਕਰਾਂ ਜੀ ਮੱਧ ਪ੍ਰਦੇਸ਼ ਦੀ, ਤਾਂ ਮੱਧ ਪ੍ਰਦੇਸ਼ ਦੀ ਕੈਪੀਟਲ ਕਿ ਜੀ ਭੋਪਾਲ। ਠੀਕ ਹੈ ਜੀ, ਸੋ ਇਸ ਦੀ ਜੋ ਕੈਪੀਟਲ ਹੈ ਉਹ ਭੋਪਾਲ ਹੈ। ਧਿਆਨ 'ਚ ਰੱਖਿਓ, ਚੱਲਦੇ ਹਾਂ ਆਪਾਂ ਨੈਕਸਟ ਕੁਸ਼ਚਨ ਦੇ ਵੱਲ ਮੂਵ ਕਰਦੇ ਹਾਂ ਜੀ। ਉਸ ਤੋਂ ਬਾਅਦ ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਪ੍ਰਦੂਸ਼ਣ ਮੁਕਤ ਦੀਵਾਲੀ ਦੀ ਮੁਹਿੰਮ ਸ਼ੁਰੂ ਕੀਤੀ ਹੈ? ਤਾਂ ਇਹ ਜੋ ਮੁਕਤ ਪ੍ਰਦੂਸ਼ਣ ਪ੍ਰਦੂਸ਼ਿਤ ਮੁਕਤ ਦੀਵਾਲੀ ਦੀ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਦਿੱਲੀ ਦੇ ਦੁਆਰਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਜਾਂਦਾ ਜਦੋਂ ਦੀਵਾਲੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਆਪਣੇ ਝੋਨੇ ਦੀ ਪਰਾਲੀ ਹੁੰਦੀ ਹੈ ਉਸਨੂੰ ਅੱਗ ਲਗਾਈ ਜਾਂਦੀ ਹੈ, ਤਾਂ ਉੱਥੇ ਬਹੁਤ ਜ਼ਿਆਦਾ ਪ੍ਰਦੂਸ਼ਣ, ਵੈਸੇ ਵੀ ਉੱਥੇ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਪਰ ਇਸ ਦੇ ਦੌਰਾਨ ਜ਼ਿਆਦਾ ਪ੍ਰਦੂਸ਼ਿਤ ਹੋ ਜਾਂਦਾ ਹੈ। ਤਾਂ ਇਸ ਬਾਰੇ ਉਹਨਾਂ ਨੇ ਇੱਕ ਕੀ ਕਹਿੰਦੇ ਆਪਾਂ ਸਕੀਮ ਚਲਾਈ, ਮੁਹਿੰਮ ਚਲਾਈ ਕਿ ਪ੍ਰਦੂਸ਼ਿਤ ਰਹਿਤ ਜੋ ਹੈ ਦੀਵਾਲੀ ਮਨਾਈ ਜਾਵੇਗੀ। ਠੀਕ ਹੈ ਜੀ, ਸੋ ਇਹ ਵੀ ਤੁਸੀਂ ਧਿਆਨ ਰੱਖਿਓ, ਚੱਲਦੇ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਜੀ ਹਾਲ ਹੀ ਵਿੱਚ ਇਸ ਕੰਪਨੀ ਕਿਸ ਕੰਪਨੀ, ਠੀਕ ਹੈ ਜੀ, ਸੀਸੀ ਜਿਹੜੀ CCI ਹੈ, ਠੀਕ ਹੈ, ਸੋ ਤੁਸੀਂ ਸਾਰਿਆਂ ਨੂੰ ਪਤਾ ਹੈਗਾ CCI ਕੀ ਹੈ, ਇਹਦੀ ਫੁੱਲ ਫੋਰਮ ਕੀ ਹੈ, ਤਾਂ 1797 ਕਰੋੜ ਦਾ ਵੱਧ ਜੋ ਜੁਰਮਾਨਾ ਕੀਤਾ ਗਿਆ ਹੈ ਕਿਸ ਕੰਪਨੀ ਦਾ ਕੀਤਾ ਗਿਆ ਹੈ CCI ਦੇ ਦੁਆਰਾ। ਠੀਕ ਹੈ ਜੀ, ਇੰਨਾ ਜ਼ਿਆਦਾ ਤੁਹਾਨੂੰ ਪਤਾ ਹੈ 1300 ਆਪਣੇ 35-36-37 ਇੱਥੇ ਕੁ ਕਰਕੇ ਜੋ ਹੈ ਕਰੋੜ ਜੁਰਮਾਨਾ ਪਾਇਆ ਗਿਆ ਹੈ ਕਿਸ ਕੰਪਨੀ 'ਤੇ, ਤਾਂ ਗੂਗਲ 'ਤੇ। ਠੀਕ ਹੈ ਜੀ, ਗੂਗਲ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਹੋਏਗਾ ਗੂਗਲ ਦੇ ਬਰਾਬਰ ਬਹੁਤ ਹੀ ਘੱਟ ਹੋਣਗੇ, ਕਿਉਂਕਿ ਗੂਗਲ ਅੱਜ ਦੇ ਦੌਰ ਵਿੱਚ ਬਹੁਤ ਹੀ ਪਾਪੂਲਰ ਇੱਕ ਕੰਪਨੀ ਹੈ। ਠੀਕ ਹੈ, ਸੋ ਗੂਗਲ 'ਤੇ ਕੀ ਹੈ CCI ਨੇ ਇੰਨਾ 1000 ਸਮਥਿੰਗ ਜੋ ਹੈ ਕਰੋੜ, ਠੀਕ ਹੈ, ਕੀ ਕੀਤਾ ਹੈ, ਜੁਰਮਾਨਾ ਕੀਤਾ ਹੈ। ਹੁਣ ਕਿਉਂ ਕੀਤਾ ਗਿਆ ਹੈ? ਗੂਗਲ ਤੁਹਾਨੂੰ ਪਤਾ ਕਿ ਆਪਣੇ ਨਵੇਂ ਨਵੇਂ ਪ੍ਰੋਡਕਟ ਜੋ ਹੈ ਕੱਢ ਰਿਹਾ ਲਗਾਤਾਰ, ਤਾਂ ਇਸ 'ਤੇ ਇੱਕ ਐਂਡਰੋਇਡ ਫੋਨ ਵਗੈਰਾ ਕੋਈ ਬਣਾਇਆ ਸੀਗਾ, ਜਦੋਂ ਆਪਾਂ ਨੂੰ ਪਤਾ ਹੈ, ਜਿੰਨੀ ਕੁ ਜਾਣ ਕੇ ਮੈਨੂੰ ਪਤਾ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦਾ, ਇੱਕ ਐਂਡਰੋਇਡ ਫੋਨ ਬਣਾਇਆ ਸੀ ਜਿਸ 'ਤੇ ਕਿ CCI ਨੇ ਰੋਕ ਲਗਾਈ ਸੀ, ਭਾਵ ਸਰਕਾਰ ਨੇ, ਆਪਣੀ ਭਾਰਤ ਸਰਕਾਰ ਨੇ ਰੋਕ ਲਗਾਈ ਸੀ, ਪਰ ਇਹ ਆਪਦੀ ਕੀ ਹੈ ਮਨਮਰਜ਼ੀ ਕਰ ਰਿਹਾ ਸੀ, ਇਸ ਕਰਕੇ ਕੀ ਹੈ ਇਹਨਾਂ ਨੇ ਕੀ ਹੈ ਜੁਰਮਾਨਾ ਕਰਤਾ ਗੂਗਲ 'ਤੇ। ਠੀਕ ਹੈ ਜੀ, ਸੋ ਇਹ ਤੁਸੀਂ ਧਿਆਨ ਰੱਖਿਓ, ਗੂਗਲ 'ਤੇ ਜੁਰਮਾਨਾ ਆਇਆ ਜੀ। ਤਾਂ ਗੂਗਲ ਦੀ ਗੱਲ ਕਰ ਰਹੇ ਹਾਂ, ਗੂਗਲ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਗੂਗਲ ਦੀ ਸਥਾਪਨਾ ਹੋਈ ਸੀ 1998 ਦੇ ਵਿੱਚ। ਠੀਕ ਹੈ ਜੀ, 1998 ਦੇ ਵਿੱਚ ਕੀ ਹੈ ਗੇਟ ਦੇ ਵਿੱਚ ਇਸ ਦੀ ਕੀ ਹੈ ਸਥਾਪਨਾ ਹੋਈ ਸੀ। ਉਸ ਤੋਂ ਬਾਅਦ ਯਾਹੂ ਆਉਂਦਾ ਜੀ, ਉਸ ਤੋਂ ਬਾਅਦ ਯਾਹੂ ਦੇ ਬੰਦੇ ਬਹੁਤ ਮਸ਼ਹੂਰ ਹੈ। ਠੀਕ ਹੈ ਜੀ, ਯਾਹੂ ਦੀ ਸਥਾਪਨਾ ਜਿਹਨਾਂ ਨੇ ਕੀਤੀ ਸੀ ਜੈਰੀ ਯੰਗ ਅਤੇ ਡੇਵਿਡ ਫਿਲੋ, ਦੋਨੋਂ ਧਿਆਨ 'ਚ ਰੱਖਿਓ, ਯਾਹੂ ਦੀ ਸਥਾਪਨਾ ਕੀਤੀ ਸੀਗੀ ਇਹਨਾਂ ਦੋ ਬੰਦਿਆਂ ਨੇ, ਜੈਰੀ ਯੰਗ ਅਤੇ ਡੇਵਿਡ ਫਿਲੋ। ਠੀਕ ਹੈ ਜੀ, ਸੇਵ ਤੁਸੀਂ ਧਿਆਨ 'ਚ ਰੱਖਣਾ ਜੀ, ਚੱਲਦੇ ਅਗਲੇ ਕੁਸ਼ਚਨ ਦੇ ਵੱਲ, ਬਹੁਤ ਹੀ ਇੰਪੋਰਟੈਂਟ ਜਾਣਕਾਰੀ ਹੈ। ਉਸ ਵੇਲੇ ਹਾਲ ਹੀ ਵਿੱਚ ਪੀਮੇ ਯੂ, ਠੀਕ ਹੈ, ਤੁਸੀਂ ਪੜ੍ਹ ਸਕਦੇ ਹੋ, ਅਵਾਰਡ 2021 ਵਿੱਚ ਸਭ ਤੋਂ ਉੱਚਾ ਸਨਮਾਨ ਕਿਸ ਨੂੰ ਮਿਲਿਆ ਹੈ? ਠੀਕ ਹੈ ਜੀ, ਸਭ ਤੋਂ ਉੱਚਾ ਸਨਮਾਨ ਮਿਲਿਆ ਹੈ ਤਾਂ ਉਹ UP ਭਾਵ ਉੱਤਰ ਪ੍ਰਦੇਸ਼ ਨੂੰ ਮਿਲਿਆ ਹੈ। ਠੀਕ ਹੈ ਜੀ, ਸੋ ਉੱਤਰ ਪ੍ਰਦੇਸ਼ ਰਾਜ ਨੂੰ ਕੀ ਹੈ 2021 ਵਿੱਚ ਸਭ ਤੋਂ ਉੱਚਾ ਸਨਮਾਨ ਜੋ ਹੈ ਦਿੱਤਾ ਗਿਆ ਹੈ। ਠੀਕ ਹੈ ਜੀ, ਅਤੇ ਗੱਲ ਕਰ ਰਹੇ ਹਾਂ ਆਪਾਂ ਉੱਤਰ ਪ੍ਰਦੇਸ਼ ਦੀ, ਤੁਹਾਨੂੰ ਕਿਉਂ ਦੱਸਿਆ ਇਹਦੀ ਕੈਪੀਟਲ ਕੀ ਹੈ ਲਖਨਊ, ਕਿਹੜੀ ਨਦੀ ਸਥਿਤ ਹੈ ਗੋਮਤੀ ਨਦੀ 'ਤੇ, ਅਤੇ ਇਸਦੇ ਮੌਜੂਦਾ CM ਕੌਣ ਹਨ? ਯੋਗੀ ਆਦਿੱਤਿਆਨਾਥ। ਠੀਕ ਹੈ ਜੀ, ਸੋ ਇਹ ਵੀ ਧਿਆਨ 'ਚ ਰੱਖਿਓ, ਚੱਲਦੇ ਹਾਂ ਜੀ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਜੀ ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਦੀਆਂ ਫੌਜਾਂ ਨੇ ਟਾਈਗਰ ਟਰੰਕ ਅਭਿਆਸ ਸ਼ੁਰੂ ਕੀਤਾ ਹੈ? ਠੀਕ ਹੈ, ਇਹ ਟਾਈਗਰ ਟਰੰਕ ਅਭਿਆਸ ਕੀ ਹੈ ਜੀ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਇਹ ਜੋ ਕੀਤਾ ਗਿਆ ਹੈ ਭਾਰਤ ਅਤੇ ਅਮੈਰੀਕਾ, ਠੀਕ ਹੈ ਜੀ, ਸੋ ਹਾਂ ਅਮੈਰੀਕਾ ਦੇ ਨਾਲ ਇਹਨਾਂ ਨੇ ਕੀ ਹੈ ਟਰੰਕ ਟਾਈਗਰ ਅਭਿਆਸ ਜੋ ਸ਼ੁਰੂ ਕੀਤਾ ਹੈ। ਇਹ ਕੀ ਹੈ ਇਕੱਠ ਜੋ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੁਣ ਇਕੱਠੇ ਹੋ ਰਿਹਾ ਜੀ ਇਸ ਆਪਣੇ ਅਮੈਰੀਕਾ ਜੋ ਹੈ ਹੋਰ ਵੀ ਭਾਰਤ ਦੇ ਨਾਲ ਨਾਲ ਹੋਰ ਵੀ ਕਈ ਦੇਸ਼ਾਂ, ਕੋਈ 20-30 ਦੇਸ਼ਾਂ ਨਾਲ ਆਪਣੇ ਕੀ ਹੈ ਸਾਂਝੇਦਾਰੀ ਕਰ ਰਿਹਾ, ਫੌਜਾਂ ਦੀ ਸਾਂਝੇਦਾਰੀ ਕਰ ਰਿਹਾ। ਠੀਕ ਹੈ ਜੀ, ਫੌਜਾਂ ਦੀ ਸਾਂਝੇਦਾਰੀ ਕਰ ਰਿਹਾ, ਸੋ ਇਹਨੇ ਟਾਈਗਰ ਟਰੰਕ ਅਭਿਆਸ ਜੋ ਹੈ ਸ਼ੁਰੂ ਕੀਤਾ ਹੈ, ਇਹ ਭਾਰਤ ਦੇ ਨਾਲ ਵੀ ਅਮੈਰੀਕਾ ਨੇ ਹਾਲ ਹੀ ਵਿੱਚ ਕੀਤਾ ਹੈ। ਠੀਕ ਹੈ ਜੀ, ਸਿਵੇ ਧਿਆਨ ਰੱਖਿਓ, ਚੱਲਦੇ ਅਗਲੇ ਕੁਸ਼ਚਨ ਦੇ ਵੱਲ। ਅਤੇ ਆਪਾਂ ਗੱਲ ਕੀਤੀ ਸੀ ਅਮੈਰੀਕਾ ਦੀ, ਅਮੈਰੀਕਾ ਦੀ ਕੈਪੀਟਲ ਕੀ ਹੈ ਜੀ? ਵਾਸ਼ਿੰਗਟਨ DC, ਸੋ ਇਹ ਵੀ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਿਓ। ਠੀਕ ਹੈ, ਤਾਂ ਉਸ ਤੋਂ ਬਾਅਦ ਹਾਲ ਹੀ ਵਿੱਚ ਕਿਸ ਰਾਜ ਵਿੱਚ ਟ੍ਰੀਸ ਬਿਯੋਂਡ ਫੋਰੈਸਟ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ? ਤਾਂ ਇਹ ਜੋ ਸਟਾਰਟ ਕੀਤਾ ਗਿਆ ਅਸਾਮ, ਠੀਕ ਹੈ ਜੀ, ਅਸਾਮ ਦੇ ਦੁਆਰਾ ਕੀ ਹੈ ਇਹ ਸਟਾਰਟ ਕੀਤਾ ਗਿਆ ਹੈ, ਇਹ ਜੋ ਟ੍ਰੀਸ ਬਿਯੋਂਡ ਪ੍ਰੋਗਰਾਮ, ਠੀਕ ਹੈ ਜੀ, ਜੋ ਫੋਰੈਸਟ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ ਅਸਾਮ ਦੇ ਦੁਆਰਾ। ਤਾਂ ਅਸਾਮ ਦੀ ਗੱਲ ਕਰ ਰਹੇ ਹਾਂ, ਅਸਾਮ ਦੀ ਕੈਪੀਟਲ ਕੀ ਹੈ? ਦੇਸ਼ਪੁਰ। ਠੀਕ ਹੈ ਜੀ, ਸੋ ਵੀ ਧਿਆਨ ਰੱਖਿਓ, ਚੱਲਦੇ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਹੈ ਜੀ ਹਾਲ ਹੀ ਵਿੱਚ ਭਾਰਤ ਦੇ ਪਹਿਲੇ ਮਾਈਗ੍ਰੇਸ਼ਨ ਮੋਨੀਟਰਿੰਗ ਸਿਸਟਮ ਦਾ ਉਦਘਾਟਨ ਕਿੱਥੇ ਕੀਤਾ ਗਿਆ? ਠੀਕ ਹੈ, ਸੋ ਮਾਈਗ੍ਰੇਸ਼ਨ ਮੋਨੀਟਰਿੰਗ ਦਾ ਉਦਘਾਟਨ ਕਿੱਥੇ ਕੀਤਾ ਗਿਆ ਹੈ ਭਾਰਤ ਦੀ ਗੱਲ ਕਰ ਰਹੇ ਹਾਂ? ਤਾਂ ਇਹ ਜੋ ਕੀਤਾ ਗਿਆ ਹੈ ਇਹ ਕੀਤਾ ਗਿਆ ਹੈ ਮੁੰਬਈ ਦੇ ਵਿੱਚ। ਠੀਕ ਹੈ ਜੀ, ਸੋ ਮੁੰਬਈ ਦੇ ਵਿੱਚ ਕੀ ਹੈ ਇਹ ਜੋ ਭਾਰਤ ਦੇ ਪਹਿਲੇ ਮਾਈਗ੍ਰੇਸ਼ਨ ਮੋਨੀਟਰਿੰਗ ਦਾ ਸਿਸਟਮ ਜੋ ਹੈ ਇਸ ਦਾ ਉਦਘਾਟਨ ਕੀਤਾ ਗਿਆ ਮੁੰਬਈ ਦੇ ਵਿੱਚ। ਤਾਂ ਮੁੰਬਈ ਦੀ ਗੱਲ ਕਰ ਰਹੇ, ਮੁੰਬਈ ਕੈਪੀਟਲ ਕਿਸ ਦੀ ਹੈ? ਮਹਾਰਾਸ਼ਟਰ ਦੀ। ਠੀਕ ਹੈ ਜੀ, ਸੋ ਇਹ ਵੀ ਧਿਆਨ ਰੱਖਿਓ, ਚੱਲਦੇ ਹਾਂ ਜੀ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਹਾਲ ਹੀ ਵਿੱਚ ਇੰਟਰਨੈਸ਼ਨਲ ਸਟਿਊਰਿੰਗ ਅਵੇਅਰਨੈਸ ਦਿਵਸ ਕਦੋਂ ਮਨਾਇਆ ਗਿਆ ਹੈ?
ਤਾਂ ਇਹ ਜੋ ਦਿਵਸ ਮਨਾਇਆ ਗਿਆ ਹੈ ਇਹ ਮਨਾਇਆ ਗਿਆ ਜੀ ਆਪਣੇ 22 ਅਕਤੂਬਰ ਨੂੰ, ਠੀਕ ਹੈ ਜੀ। ਸੋ 22 ਅਕਤੂਬਰ ਨੂੰ ਇਹ ਜੋ ਦਿਵਸ ਹੈ ਇੰਟਰਨੈਸ਼ਨਲ ਡੇ ਜੋ ਅਵੇਅਰਨੈਸ ਡੇ ਹੈ ਟਿਊਟਰਿੰਗ, ਸੋ ਦਿਵਸ ਜੋ ਹੈ ਇਹ 22 ਅਕਤੂਬਰ ਨੂੰ ਮਨਾਇਆ ਗਿਆ ਹੈ, ਧਿਆਨ 'ਚ ਰੱਖਿਓ, ਨੋਟ ਆਊਟ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਜੀ ਹਾਲ ਹੀ ਵਿੱਚ ਕਿਹੜਾ ਕਿਹੜਾ ਰਾਜ ਜਲ ਜੀਵਨ ਮਿਸ਼ਨ ਦੇ ਤਹਿਤ 100% ਘਰੇਲੂ ਟੂਟੀ ਕੁਨੈਕਸ਼ਨ ਵਾਲਾ ਰਾਜ ਬਣ ਗਿਆ ਹੈ? ਤਾਂ ਇਹ ਜੋ ਰਾਜ ਬਣਿਆ ਹੈ ਇਹ ਬਣਿਆ ਜੀ ਗੁਜਰਾਤ, ਠੀਕ ਹੈ ਜੀ। ਸੋ ਗੁਜਰਾਤ ਇਸ ਦਾ ਬਿਲਕੁਲ ਰਾਈਟ ਆਂਸਰ ਬਣ ਜਾਏਗਾ। ਗੱਲ ਕਰ ਰਹੇ ਹਾਂ ਗੁਜਰਾਤ ਦੀ, ਗੁਜਰਾਤ ਦੀ ਕੈਪੀਟਲ ਕੀ ਹੈ ਜੀ? ਗਾਂਧੀ ਨਗਰ, ਠੀਕ ਹੈ ਜੀ। ਸੋ ਗਾਂਧੀ ਨਗਰ ਕੀ ਹੈ? ਇਸਦੀ ਰਾਜਧਾਨੀ ਹੈ, ਕੈਪੀਟਲ ਹੈ। ਉਸ ਤੋਂ ਬਾਅਦ ਅਗਲਾ ਪੁੱਛਣਾ ਜੀ, ਹਾਲ ਹੀ ਵਿੱਚ UNSC ਦੀ ਅੱਤਵਾਦ ਵਿਰੋਧੀ ਬੈਠਕ ਕਿੱਥੇ ਹੋਈ ਹੈ? ਸੋ UNSC ਕੀ ਹੈ? UNSC ਦੀ ਫੁੱਲ ਫੋਰਮ ਹੈ ਜੀ ਸੰਯੁਕਤ ਰਾਜ ਸੁਰੱਖਿਆ ਪਰਿਸ਼ਦ, ਠੀਕ ਹੈ ਜੀ। ਦੁਬਾਰਾ ਰਿਪੀਟ ਕਰ ਦਿੰਦੇ ਹਾਂ, ਇਹ ਆਪਾਂ ਪੰਜਾਬੀ ਵਿੱਚ ਤੁਹਾਨੂੰ ਦੱਸ ਰਹੇ ਹਾਂ, ਸੰਯੁਕਤ ਰਾਜ ਸੁਰੱਖਿਆ ਪਰਿਸ਼ਦ ਜੋ ਹੈ UNSC ਦੀ ਫੁੱਲ ਫੋਰਮ ਹੈ, ਠੀਕ ਹੈ। ਤਾਂ ਇਸ ਦੀ ਅੱਤਵਾਦ ਜੋ ਬੈਠਕ ਹੋਈ ਹੈ ਇਹ ਕਿੱਥੇ ਹੋਈ ਹੈ ਜੀ ਅੱਤਵਾਦ ਦੇ ਵਿਰੋਧ ਦੇ ਵਿੱਚ? ਤਾਂ ਇਹ ਹੋਈ ਹੈ ਜੀ ਭਾਰਤ ਦੇ ਵਿੱਚ, ਠੀਕ ਹੈ ਜੀ। ਸੋ ਭਾਰਤ ਦੇ ਵਿੱਚ ਇਹ ਕੀ ਹੈ ਬੈਠਕ ਹੋਈ ਹੈ UNSC ਦੀ ਅੱਤਵਾਦੀਆਂ ਦੇ ਵਿਰੋਧ ਦੇ ਵਿੱਚ, ਠੀਕ ਹੈ ਜੀ। ਸੋ ਇਹ ਧਿਆਨ ਰੱਖਿਓ। ਉਸ ਤੋਂ ਬਾਅਦ ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਮਹਿਲਾ ਫਰੈਡਲੀ ਟੂਰਿਜ਼ਮ ਜੋ ਹੈ ਪ੍ਰੋਗਰਾਮ ਜੋ ਪ੍ਰੋਜੈਕਟ ਹੈ ਸ਼ੁਰੂ ਕੀਤਾ ਹੈ, ਠੀਕ ਹੈ ਜੀ। ਮਹਿਲਾ ਜੋ ਟੂਰਿਜ਼ਮ ਹੈ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਤਾਂ ਇਹ ਜੋ ਕੀਤਾ ਗਿਆ ਹੈ ਕੇਰਲ ਰਾਜ ਦੇ ਦੁਆਰਾ, ਠੀਕ ਹੈ ਜੀ। ਸੋ ਕੇਰਲ ਰਾਜ ਦੇ ਦੁਆਰਾ ਇਹ ਕੀਤਾ ਗਿਆ ਹੈ। ਕੇਰਲ ਰਾਜ ਕਿੱਥੇ ਪੈਂਦਾ ਹੈ? ਆਪਣੇ ਸਾਊਥ ਏਰੀਆ ਦੇ ਵਿੱਚ ਪੈਂਦਾ ਹੈ, ਅਤੇ ਇਸਦੀ ਕੈਪੀਟਲ ਬਹੁਤ ਮਹੱਤਵਪੂਰਨ ਹੈ, ਜਿਹਦਾ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਇੱਦਾਂ ਜਿਹਨਾਂ ਨੂੰ ਪਤਾ ਹੋਏਗੀ ਕੇਰਲ ਦੀ ਕੈਪੀਟਲ, ਠੀਕ ਹੈ ਜੀ। ਸੋ ਧਿਆਨ ਰੱਖਿਓ, ਚੱਲਦੇ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਹਾਲ ਹੀ ਵਿੱਚ ਭਾਰਤ ਵਿੱਚ ਕਿਹੜਾ ਡਰਿੰਕ $1 ਬਿਲੀਅਨ ਦਾ ਬ੍ਰਾਂਡ ਬਣਿਆ ਹੈ, ਠੀਕ ਹੈ ਜੀ। ਬ੍ਰਾਂਡ ਬਣ ਚੁੱਕਿਆ ਜੀ, $1 ਬਿਲੀਅਨ ਦਾ ਬ੍ਰਾਂਡ ਬਣ ਚੁੱਕਿਆ ਹੈ। ਕਿਹੜਾ ਡਰਿੰਕ? ਇਹ ਸਾਰੇ ਡਰਿੰਕ ਹੈ ਤੁਹਾਨੂੰ ਪਤਾ, ਰੈੱਡ ਬੁੱਲ, ਮਾਊਂਟੇਨ ਡਿਊ, ਸਟ੍ਰਿੰਗ, ਠੀਕ ਹੈ, ਸਾਰੇ ਤੁਹਾਨੂੰ ਪਤਾ ਹੀ ਹੋਣਗੇ। ਤਾਂ ਹੁਣ ਸਪਰਾਈਟ, ਠੀਕ ਹੈ ਜੀ, ਸਪਰਾਈਟ ਬੁਲੰਦੀਆਂ ਸ਼ੂਰ ਹੈ ਜੀ। ਸੋ ਸਪਰਾਈਟ ਜੋ ਹੈ $1 ਬਿਲੀਅਨ ਦਾ ਬ੍ਰਾਂਡ ਬਣ ਚੁੱਕਿਆ ਹੈ। ਸਪਰਾਈਟ ਤੁਸੀਂ ਦੇਖਿਓ ਜੀ, ਕੋਲਡ ਡਰਿੰਕ ਦੀ ਇੱਕ ਬੋਤਲ ਹੁੰਦੀ ਹੈ ਗ੍ਰੀਨ ਕਲਰ ਦੀ, ਸੋ ਇਹ ਕੀ ਹੈ $1 ਬਿਲੀਅਨ ਦੀ ਡਰਿੰਕ ਬਣ ਚੁੱਕੀ ਹੈ ਸਪਰਾਈਟ, ਠੀਕ ਹੈ ਜੀ। ਸੋ ਇਹ ਧਿਆਨ ਰੱਖਿਓ। ਉਸ ਤੋਂ ਬਾਅਦ ਕਿਸ ਦੇਸ਼ ਨੇ ਹਾਲ ਹੀ ਵਿੱਚ ਮਨੋਰੰਜਨ ਦੇ ਉਦੇਸ਼ਾਂ ਦੀ ਭੰਗ ਦੀ ਵਰਤੋਂ ਕਾਨੂੰਨੀ ਬਣਾਈ ਹੈ, ਠੀਕ ਹੈ। ਭੰਗ ਸਾਰੇ ਜਾਣਦੇ ਹੋਣਗੇ ਜੀ ਵੀ, ਸੋ ਇਹ ਜੋ ਤੁਹਾਨੂੰ ਬੇਸਿਕ ਜੀ ਲੱਗ ਰਹੇ ਹੋ ਕਰੰਟ ਅਫੇਅਰ, ਪਰ ਇਹਦਾ ਤਾਂ ਕਰੰਟ ਅਫੇਅਰ ਜੋ ਹੈ ਐਗਜ਼ਾਮਟਿਵ ਪੁੱਛੇ ਜਾਂਦੇ ਆ, ਠੀਕ ਹੈ ਜੀ, ਤਾਂ ਕਰਾ ਰਹੇ ਹਾਂ। ਤਾਂ ਇਹ ਭੰਗ ਦੀ ਜੋ ਵਰਤੋਂ ਕਾਨੂੰਨੀ ਬਣਾਈ ਗਈ ਹੈ ਤਾਂ ਜਰਮਨੀ ਦੇਸ਼ ਦੇ ਦੁਆਰਾ, ਠੀਕ ਹੈ ਜੀ। ਸੋ ਜਰਮਨੀ ਦੇਸ਼ ਪਹਿਲੀਆਂ ਲਿਸਟਾਂ 'ਤੇ ਆਉਂਦਾ ਜੀ, ਪਹਿਲੀਆਂ ਲਿਸਟਾਂ 'ਚ ਨਾਂ ਆਉਂਦਾ ਇਸ ਜਰਮਨੀ ਦੇਸ਼ ਦਾ, ਠੀਕ ਹੈ ਜੀ। ਸੋ ਸੁਰੱਖਿਆ ਵਿੱਚ, ਸਫਾਈ ਵਿੱਚ, ਠੀਕ ਹੈ ਜੀ, ਅਤੇ ਸਮਝਦਾਰੀ ਵਿੱਚ। ਸੋ ਜਰਮਨੀ ਅੱਜ ਕੱਲ੍ਹ ਜੋ ਆਪਣੇ ਜਰਮਨੀ ਹੈ ਤਾਂ ਇਹ ਪਹਿਲੇ ਨੰਬਰਾਂ 'ਤੇ ਆਉਂਦਾ ਹੈ, ਠੀਕ ਹੈ, ਲਿਸਟਾਂ ਦੇ ਵਿੱਚ। ਤਾਂ ਜਰਮਨੀ ਕੀ ਹੈ, ਇਸ ਜੋ ਕਾਨੂੰਨੀ ਬਣਾਇਆ ਗਿਆ ਜੀ ਭੰਗ ਦੀ ਵਰਤੋਂ ਬਣਾਈ ਗਈ ਹੈ, ਠੀਕ ਹੈ ਜੀ। ਸੋ ਜਰਮਨੀ ਦੁਆਰਾ, ਤਾਂ ਜਰਮਨੀ ਦੀ ਗੱਲ ਕਰ ਰਹੇ ਹਾਂ, ਜਰਮਨੀ ਦੀ ਜਰਮਨੀ ਦੀ ਕੈਪੀਟਲ ਕੀ ਹੈ, ਠੀਕ ਹੈ। ਸੋ ਜਰਮਨੀ ਦੀ ਕੈਪੀਟਲ ਹੈ ਜੀ ਬਰਲਿਨ, ਠੀਕ ਹੈ ਜੀ, ਬਰਲਿਨ। ਸੋ ਇਹ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਿਓ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ, ਹੋਪ ਕਰਦੇ ਹਾਂ ਤੁਹਾਨੂੰ ਅੱਜ ਦੀ ਜਾਣਕਾਰੀ ਵੀਡੀਓ ਬਹੁਤ ਹੀ ਵਧੀਆ ਹੈਲਪਫੁੱਲ ਲੱਗੀ ਹੋਵੇਗੀ। ਜੇਕਰ ਤੁਹਾਨੂੰ ਵਧੀਆ ਅਤੇ ਹੈਲਪਫੁੱਲ ਲੱਗੀ ਤਾਂ ਵੀਡੀਓ ਨੂੰ ਵਾਤਾ, ਜੇਕਰ ਤੁਸੀਂ ਅੱਜ ਸ਼ੇਅਰ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਜਾਇਓ। ਇੱਦਾਂ ਦੀ ਇੰਪੋਰਟੈਂਟ ਜਾਣਕਾਰੀ ਅਤੇ ਟੋਪਿਕ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੇ ਰਹਿਣ, ਅਤੇ ਹੋਰ ਜਾਣਕਾਰੀ ਤਾਂ ਟੈਲੀਗ੍ਰਾਮ ਗਰੁੱਪ ਵਿੱਚ ਜ਼ਰੂਰ ਜੁਆਇਨ ਕਰਿਓ, ਜਿਸਦਾ ਲਿੰਕ ਕੀ ਹੈ ਡਿਸਕ੍ਰਿਪਸ਼ਨ ਵਿੱਚ ਹੈ। ਤਾਂ ਮਿਲਦੇ ਹਾਂ ਜੀ ਇੱਦਾਂ ਦੀ ਹੋਰ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਰੱਬ ਰੱਖਾ।